ਸਵਰਗਿਆ ਗੁਰਚਰਨ ਸਿੰਘ ਟੋਹੜਾ ਦੀ ਯਾਦ ਵਿੱਚ ਹਰ ਸਾਲ ਕਰਵਾਏ ਜਾਂਦੇ ਗੁਰਚਰਨ ਸਿੰਘ ਟੋਹੜਾ ਕਬੱਡੀ ਕੱਪ ਇਸ ਸਾਲ ਵੀ ਬਹੁਤ ਹੀ ਸ਼ਾਨਦਾਰ ਢੰਗ ਨਾਲ ਕਰਵਾਇਆ ਗਿਆ। ਸਵਰਗਿਆ ਟੋਹੜਾ ਦੀ ਜੱਦੀ ਪਿੰਡ ਟੋਹੜਾ ਵਿਖੇ ਕਰਵਾਏ ਗਏ ਕਬੱਡੀ ਕੱਪ ਵਿੱਚ ਪੰਜਾਬ ਦੀਆਂ ਨਾਮੀ ਟੀਮਾਂ ਨੇ ਭਾਗ ਲਿਆ। ਕਬੱਡੀ ਕੱਪ ਦੇ ਤੀਸਰੇ ਅਤੇ ਆਖਰੀ ਦਿਨ ਸਰਬੱਤ ਦਾ ਭਲਾ ਟਰੱਸਟ ਦੇ ਮੁਖੀ SP ਉਪਰਾਏ ਨੇ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚ ਕੇ ਖਿਡਾਰੀਆਂ ਦਾ ਹੌਸਲਾ ਵਧਾਇਆ ਅਤੇ ਸਵਰਗਿਆ ਗੁਰਚਰਨ ਸਿੰਘ ਟੋਹੜਾ ਦੀ ਯਾਦ ਵਿੱਚ ਰੱਖੇ ਕਲੱਬ ਦੇ ਸ਼ਲਾਘਾ ਵੀ ਕੀਤੀ। ਪੰਥ ਰਤਨ ਗੁਰਚਰਨ ਸਿੰਘ ਟੋਹੜਾ ਜੀ ਦੀ ਯਾਦ ਦੇ ਵਿੱਚ ਜਿਹੜਾ ਕਿ ਟੋਹੜਾ ਪਿੰਡ ਦੇ ਵਿੱਚ ਜਿਹੜਾ ਟੂਰਨਾਮੈਂਟ ਕਰਾਏ ਜਾਂਦੇ ਨੇ, ਅੱਜ ਨੌਵਾਂ ਟੂਰਨਾਮੈਂਟ ਜਿਹੜਾ ਕਰਾਇਆ ਜਾ ਰਿਹਾ। ਸੋ ਟਰੱਸਟ ਵੱਲੋਂ ਮੈਂ ਟਰੱਸਟ ਨੂੰ ਬਹੁਤ ਬਹੁਤ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਇਸ ਗੱਲ ਦੀ, ਕਿਉਂਕਿ ਇਹ ਜਿਹੜਾ ਅੱਜ ਬਹੁਤ ਜ਼ਰੂਰਤ ਹੈ, ਕਿਉਂਕਿ ਜਿਸ ਤਰ੍ਹਾਂ ਸਾਰਾ ਸਾਡਾ ਜਿੰਨੇ ਲੋਕ ਸਾਡੇ ਜ਼ਿਆਦਾ ਦੇਖਿਆ ਜਾਵੇ ਜਿੰਨਾ ਯੰਗ ਬਲੱਡ ਹੈ ਉਹ ਸਾਰਾ ਨਸ਼ਿਆਂ ਦੇ ਪਾਸੇ ਜਾ ਰਿਹਾ, ਔਰ ਇੱਕ ਬੜਾ ਅੱਛਾ ਉਪਰਾਲਾ ਹੈ ਜਿਹੜਾ, ਔਰ ਇੱਥੇ ਲੋਕਾਂ ਨੂੰ ਅੱਛਾ ਐਕਸਪੋਜ਼ਰ ਮਿਲ ਰਿਹਾ, ਅੱਛੇ ਅੱਛੇ ਜਿਹੜੇ ਪਲੇਅਰ ਤਿਆਰ ਹੋ ਰਹੇ ਨੇ। ਇਸ ਵਾਸਤੇ ਬਹੁਤ ਵਧੀਆ ਆਪਣੇ ਪਲੇਅਰਾਂ, ਨਵੇਂ ਪਲੇਅਰਾਂ ਵਾਸਤੇ ਇਹਨਾਂ ਨੂੰ ਵਧੀਆ ਉਤਸ਼ਾਹਿਤ ਕਰਦੇ ਹਾਂ, ਕਿਉਂਕਿ ਅੱਜ ਕੱਲ੍ਹ ਪਿੰਡਾਂ 'ਚ ਗੇਮਾਂ ਘੱਟ ਹੁੰਦੀਆਂ ਸੀਗੀਆਂ। ਵਧੀਆ ਸਰਕਾਰਾਂ ਨੇ ਇੱਕ ਵਧੀਆ ਪਲੇਟਫਾਰਮ ਪਲੇਅਰਾਂ ਵਾਸਤੇ ਦਿੱਤਾ ਅਤੇ ਵਧੀਆ ਪਲੇਅਰ ਉੱਠ ਰਹੇ ਹਾਂ ਪਿੰਡਾਂ 'ਚ, ਨਸ਼ਿਆਂ ਤੋਂ ਦੂਰ ਰਹਿ ਰਹੇ ਹਾਂ, ਸਾਰੇ ਪਲੇਅਰ ਵਧੀਆ ਹੋ ਰਹੇ ਹਾਂ, ਦਿਨ ਬਰ ਦਿਨ ਆਪਣੇ ਪੰਜਾਬ ਨੂੰ ਤਰੱਕੀ ਦੇ ਰਾਹ 'ਤੇ ਜਾ ਰਹੇ ਹਾਂ। ਨਾਭਾ ਤੋਂ ਸੁਖਚੈਨ ਸਿੰਘ, ਜੀਵੇ ਪੰਜਾਬ TV।